हाँ जी भाजी भाजी सत श्रीकाल भाई की नाम भैया अपना मेरा गुरमीत सिंह ठीक है जी भाई काहदा काम करते हो दस्यो जरा पब्लिक नूं मैं टेपिंग का काम करता हूँ मोटरसाइकिल बाइक कार सब ठीक है जी अपने तुहानूं हुणे शॉट विखाने आ भाई दा तो भाई फिर किद्दां दा लगदा तुहानूं तुसीं सुपर बाइक सी मोस्टली मैं सुनिया तुसीं टेपिंग करदे हो बहुत बढ़िया लगता सी भाजी नाल भी करदे ने टिनी भाजी नाल करदे हैं भाई हाँ जी ते इन्हां ने मैनूं फर्स्ट टाइम जो देखा बात करदे हैं तो इन्हां दस्सिया भी सुपर बाइक करिया करदे उदों स्टार्ट कीते सुपर बाइक करने क्या बात है भाई ये फनी क्वेश्चन तो नहीं है बट फिर भी स्टिल मतलब ਤੁਹਾਡੇ ਹਾਈਟ ਦੇ ਅਕੋਰਡਿੰਗ ਕਦੀ ਤੁਹਾਨੂੰ ਪ੍ਰੋਬਲਮ ਆਈ ਹੈ ਕਦੀ ਪ੍ਰੋਫੈਸ਼ਨ 'ਚ ਕੀ ਬਹੁਤ ਵਧੀਆ ਆਵਾਜ਼ ਹੈ ਉਹਦੇ ਆਪਾਂ ਤੁਹਾਨੂੰ ਕੰਮ ਕਰਦੇ ਵੇਖਿਆ ਕਿ ਤੁਸੀਂ ਜਿੱਦਾਂ ਆਪਣਾ ਸਪਾਈਡਰ ਹੁੰਦਾ ਉਹਨੂੰ ਆਪਣਾ ਮੂੰਹ 'ਚ ਰੱਖ ਲੈਂਦੇ ਹੋ ਨਾਲ ਉਹਦੇ ਦੀ ਕਰ ਰਹੇ ਹੋ ਬਹੁਤ ਵਧੀਆ ਤੇ ਕੀ ਐਕਸਪੀਰੀਅੰਸ ਰਿਹਾ ਸਭ ਤੋਂ ਵਧੀਆ ਅੱਜ ਤੱਕ ਕੀ ਬਾਈਕ ਲੱਗੀ ਤੁਹਾਨੂੰ ਕਿਹੜੀ ਟਿੰਨੀ ਭਾਜੀ ਦੀ ਜਾਂ ਕੋਈ ਆਪਣੀ ਲਾਈਫ 'ਚ ਜਿਹੜੀ ਕੀਤੀ ਜ਼ਿਆਦਾਤਰ ਟਿੰਨੀ ਭਾਈ ਨੇ ਆਪਣਾ ਲਿੰਕ ਰਿਹਾ ਵਾ ਇਹਨਾਂ ਸਟਾਰਟ ਕਿੱਥੇ ਹੋਈ ਸੀ ਇਹਨਾਂ ਦੇ ਨਾਲ ਹੀ ਆਪਣਾ ਅੱਗੇ ਵਧੇ ਆ ਤੇ ਕੱਲ ਫਿਰ ਰਾਈਡ ਹੈ ਟਿੰਨੀ ਭਾਜੀ ਉਹਨਾਂ ਦੀ ਰੈਡੀ ਹੋ ਫਿਰ ਵਲੌਗ ਦੇਖਣ ਵਾਸਤੇ ਹਾਂਜੀ ਹਾਂਜੀ ਰੈਡੀ ਨੇ ਚਲੋ ਠੀਕ ਹੈ ਜੀ ਥੰਬਸ ਅਪ ਕਰ ਦਿਓ ਭਾਜੀ ਓਕੇ ਭਾਜੀ ਤੇ ਭਾਈ ਫਲੋਰ ਜੋ ਅਗਰ ਤੁਸੀਂ ਕੋਈ ਬਾਈਕ ਦੀ ਟੇਪਿੰਗ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤੇ ਭਾਜੀ ਨੂੰ ਕੰਟੈਕਟ ਕਰ ਲਓ ਭਾਜੀ ਆਪਣਾ ਨੰਬਰ ਦੱਸ ਦਿਓ ਫਿਰ 9501425147 ਤੇ ਕੋਈ ਵੀ ਬਾਈਕ ਕਰ ਦੋਗੇ ਕਿਤੇ ਵੱਧ ਪੈਸੇ ਦੇ ਲਓਗੇ ਨਹੀਂ ਸਰ ਕੋਈ ਬਾਈਕ ਕੋਈ ਪਹਿਲਾਂ ਕੰਮ ਦੇਖਿਓ ਆਪਣਾ ਫਿਰ ਦੱਸਿਓ ਜੀ ਆਪਾਂ ਕੁਛ ਇਦਾਂ ਦਾ ਤੇ ਨਹੀਂ ਹੈ ਕਿ ਸੁਪਰ ਬਾਈਕ ਹੋਣ ਕਰ ਲੱਪੇ ਹੋਏ ਨਹੀਂ ਸਰ ਕੋਈ ਚੱਕਰ ਨਹੀਂ ਸਰ ਕੋਈ ਵੀ ਬਾਈਕ ਹੋਵੇ ਕੋਈ ਕੁਝ ਵੀ ਹੋਵੇ ਪਹਿਲਾਂ ਕੰਮ ਦੇਖੋ ਉਸ ਤੋਂ ਬਾਅਦ ਪੇਮੈਂਟ ਦਾ ਜੋ ਵੀ ਹੈ ਸਿਰਫ ਲੈਮੀਨੇਸ਼ਨ ਕਰ ਦਿਓਗੇ ਉਹਦਾ ਟੇਪਿੰਗਸ ਵੀ ਕਲਰਫੁਲ ਕੁਝ ਵੀ ਗ੍ਰਾਫਿਕਲ ਵੀ ਕਰ ਦਿੰਦੇ ਹਾਂਜੀ ਕੋਈ ਵੀ ਹੋਵੇ ਕੋਈ ਚੱਕਰ ਨਹੀਂ ਤੇ ਭਾਜੀ ਆ ਤੁਹਾਨੂੰ ਦੇਤਾ ਨੰਬਰ ਭਾਜੀ ਦਾ ਕੋਈ ਵੀ ਬਾਈਕ ਅਗਰ ਤੁਸੀਂ ਸੁਪਰ ਬਾਈਕ ਤੋਂ ਲੈ ਕੇ ਕੋਈ ਵੀ ਬਾਈਕ ਅਗਰ ਮੋਡੀਫਾਈ ਕਰਾਣੀ ਹੈ ਟੇਪਿੰਗ ਕਰਾਣੀ ਹੈ ਤੇ ਭਾਜੀ ਨੂੰ ਕੰਟੈਕਟ ਕਰਿਓ 2000 years later ਬਹੁਤ ਵਧੀਆ ਠੀਕ ਹੈ ਹਾਂਜੀ यूनिट में ध्यान रखना वा ठीक है भाई।